ਕਾਰਡ ਜਾਰੀ ਕੀਤਾ ਹੈ। ਲੋਕ ਨਾ ਨਾ ਆਮ ਤੌਰ 'ਤੇ ਕਿਸੇ ਵੱਡੀ ਪਰਸਨੈਲਿਟੀ ਦੇ ਨਾਂ ਤੋਂ ਕਰਦੇ ਨੇ, ਇਹਨਾਂ ਨੇ ਪੰਜਾਬ ਦੇ ਅੰਦਰ ਜਿਹੜੀ ਬਹਾਰ ਦੀ ਨਵੀਂ ਤਬਦੀਲੀ ਦੀ, ਨਵੀਂ ਅਗਾਈ ਦੀ, ਨਵੇਂ ਮੇਲ ਦੀ, ਮਿਲਾਪ ਦੀ, ਸਜਣਾਈ ਦੀ, ਮੁਹੱਬਤ ਦੀ ਰੁੱਤ ਜਿਹੜੀ ਹੈ, ਪਿਆਰ ਦੀ ਰੁੱਤ, ਰੁੱਤਾਂ ਆਈਆਂ ਚੇਤ ਬਹਾਰ ਦੀਆਂ, ਕੋਈ ਖ਼ਬਰਾਂ ਦੇ ਵੇਲੇ ਯਾਦ ਕਿਉਂਕਿ ਉਹਦੇ ਗੀਤ ਸੁਣਦੇ ਸਨ। ਸੋ ਚੇਤ ਔਰ ਬਹਾਰ ਦਾ ਜਿਹੜਾ ਐਵਾਰਡ ਹੈ, ਚੇਤਰ ਦਾ ਐਵਾਰਡ ਹੈ ਇਸ ਨਾਂ ਤੋਂ। ਔਰ ਫਿਰ ਸੁਲੇਖ ਜਿਹਨੂੰ ਹੁਣ ਅਸੀਂ ਫਿਕਸ਼ਨ ਔਰ ਸਾਹਿਤ ਦੇ ਮਾਇਨੇ 'ਚ ਵੀ ਇਸਤੇਮਾਲ ਕਰਨ ਲੱਗ ਪਏ ਹਾਂ ਕਿ ਲਿਟਰੇਚਰ ਦੇ ਮਾਇਨੇ 'ਚ ਵੀ ਇਸਤੇਮਾਲ ਕਰਨੇ ਹਾਂ, ਅਤੇ ਇਹ ਸੁਲੇਖ ਔਰ ਐਵਾਰਡ ਔਰ ਨਾਲ ਉਹਦੇ ਨਾਲ ਚੇਤਰ ਨੂੰ ਜੋੜ ਕੇ ਇਹਨਾਂ ਨੇ ਬੜਾ ਸੋਹਣਾ ਇੱਕ ਸੁਮੇਲ ਬਣਾਇਆ, ਸੁਮੇਲ ਦਾ ਰਸਾਲਾ ਵੀ। ਜਿਹਨਾਂ ਨੂੰ ਐਵਾਰਡ ਮਿਲਿਆ ਸਭ ਨੂੰ ਸ਼ੁਕਰਾਨਾ, ਸਭ ਦੇ ਲਈ ਮੁਬਾਰਕਾਂ, ਇਹ ਐਵਾਰਡ ਜਾਰੀ ਰਵੇ, ਇਹ ਵੀ ਸਭ ਦੇ ਲਈ ਮੁਬਾਰਕਾਂ, ਪੰਜਾਬੀ ਬੋਲੀ ਵਾਸਤੇ ਮੁਬਾਰਕਾਂ। ਤੇ ਆਖਰ ਤੇ ਨਜ਼ਮ ਹੈ ਕਿ ਚੇਤਰ ਰੰਗ ਨਰੋਏ ਵੇ ਲੋਕਾਂ, ਚੇਤਰ ਰੰਗ ਨਰੋਏ ਪੋਏ ਤੇ ਨਵੀਂ ਹਯਾਤੀ ਖਿੜ ਪਈ, ਅਸੀਂ ਮੋਏ ਦੇ ਮੋਏ ਕਰੀਏ ਚੇਤਰ ਰੰਗ ਨਰੋਏ, ਤੇ ਲੱਗੇ ਬੂਰ ਤੇ ਫੁੱਟੀਆਂ ਲਗਰਾਂ, ਰੁੱਖਾਂ ਰੰਗ ਵਟਾਏ, ਤੇ ਅਸੀਂ ਨਾ ਆਪਣੇ ਜੁੱਸਿਆਂ ਉੱਤੋਂ ਹੰਡੇ ਵਰਤੇ ਲਾਏ, ਤੇ ਖੂਹ ਤੇ ਖੜਕੇ ਵੀ ਨਾ ਭਰਿਆ, ਭਾਂਡਾ ਲੋਏ ਲੋਏ ਚੇਤਰ ਰੰਗ ਨਰੋਏ ਵੇ ਲੋਕਾਂ, ਚੇਤਰ ਰੰਗ ਨਰੋਏ। ਤੇ ਫੁੱਲਾਂ ਤੋਂ ਨਾ ਅੱਖ ਚਕੀ ਵੇ, ਚੇਤ ਮਿਲਾਪੀ ਰੁੱਤੇ, ਤੇ ਬਾਹਰ ਸੁਲੱਖਣਾ ਦਿਨ ਚੜਾਇਆ, ਅਸੀਂ ਆ ਸੁੱਤਮ ਸੁੱਤੇ, ਤੇ ਪੁੱਠੇ ਵੇਖ ਵਤੀਰੇ ਸਾਡੇ, ਹਾਸੇ ਪਿੱਟ ਫਲੋਏ, ਚੇਤਰ ਰੰਗ ਨਰੋਏ ਵੇ ਲੋਕਾਂ, ਚੇਤਰ ਰੰਗ ਨਰੋਏ। ਤੇ ਜੋ ਨਾ ਚੇਤਰ ਉੱਤੇ ਖਿੜਿਆ, ਉਸ ਕੀ ਸੌਣ ਹੰਡਾਉਣਾ। ਇਹ ਵੀ ਇੱਕ ਨਵੇਂ ਖਿੜਨ ਦੀ ਰੁੱਤ ਹੈ, ਸਾਉਣ ਦੀ ਵੀ, ਉਹ ਵੀ ਮਨਾਇਆ ਜਾਂਦਾ, ਉਹਦਾ ਵੀ ਮੇਲਾ ਹੁੰਦਾ ਹੈ, ਤੀਆਂ ਦੇ ਮੇਲੇ ਹੁੰਦੇ ਨੇ, ਸਾਉਣੀ ਦੇ ਮੇਲਾ ਹੈ, ਮਾਘੀ ਦੇ ਮੇਲੇ ਨੇ, ਅਸੀਂ ਤਾਂ ਮੇਲੇ ਵੀ ਭੁੱਲ ਗਏ ਕਿਉਂਕਿ ਬੋਲੀ ਖੋ ਲਈ, ਸਾਰਾ ਕੁਝ ਖੋ ਲਿਆ। ਜੋ ਨਾ ਚੇਤਰ ਉੱਤੇ ਖਿੜਿਆ, ਉਸ ਕੀ ਸੌਣ ਹੰਡਾਉਣਾ, ਤੇ ਜਿਸ ਨਾ ਰੰਗ ਪਛਾਣੇ, ਉਸਦਾ ਕੀ ਲਾਉਣਾ ਕੀ ਪਾਉਣਾ। ਤੇ ਸੁਹਾ ਨੀਲ ਬਸੰਤੀ ਸਾਵਾ, ਮਾਣੇ ਕੋਏ ਕੋਏ ਚੇਤਰ ਰੰਗ ਨਰੋਏ, ਲੋਕਾਂ ਚੇਤਰ ਰੰਗ ਨਰੋਏ। ਤੇ ਕਦ ਆਖਰੀ ਸ਼ੇਰ ਹੈ, ਕਦ ਸਿੱਪੀਆਂ ਦੇ ਮੂੰਹੀ ਡਿੱਗਣਾ, ਇਹ ਨਾ ਪੁੱਛੀ ਅੜਿਆ, ਉਸ ਦਿਨ ਤੈਨੂੰ ਚਾਨਣ ਹੋਣਾ, ਜਿਸ ਦਿਨ ਚਾਨਣ ਲੜਿਆ, ਉਸ ਦਿਨ ਤੈਨੂੰ ਚਾਨਣ ਹੋਣਾ, ਜਿਸ ਦਿਨ ਚਾਨਣ ਲੜਿਆ। ਤੇ ਜੋ ਵੀ ਆਪਣੀ ਹੋਂਦ ਸਿਆਣੇ, ਜੋ ਵੀ ਆਪਣੀ ਹੋਂਦ ਸਿਆਣੇ, ਰੰਗ ਹੰਡਾਵੇ ਸੋਏ, ਚੇਤਰ ਰੰਗ ਨਰੋਏ ਵੇ ਲੋਕਾਂ, ਚੇਤਰ ਰੰਗ ਨਰੋਏ, ਹੋਏ ਤੇ ਰਵੀ ਅਸੀਂ।